ਇਹੋ ਜਿਹੇ ਰਿਪਲਾਈ ਨਾ ਮੈਂ 40 ਲਿਖ ਲੂੰਗਾ, ਆਉਂਦਾ ਆਉਂਦਾ ਲਿਖ ਲਿਆ ਆ, ਕੋਈ ਟਾਈਮ ਨਹੀਂ ਲੱਗਦਾ। ਜੇ ਸੁਣ ਸਕਦੇ ਆ ਤਾਂ ਸੁਣਾ ਵੀ ਸਕਦੇ ਆ ਡਾਰਲਿੰਗ, ਕੋਈ ਚੱਕਰ ਨਹੀਂ। ਕਹਿੰਦਾ ਧਿਆਨ ਨਾਲ ਸੁਣਿਓ ਹਨਾ, ਫੇਰ ਰੌਲਾ ਪਾਇਓ। ਕਹਿੰਦਾ ਕਹਿੰਦਾ ਯਾਰ ਤੂੰ ਆਪਣੀ ਦੁਨੀਆਂ ਚ ਆਪ ਹੀ ਘੈਂਟ ਬਣੀ ਜਾਂਦਾ, ਤੂੰ ਆਪਣੀ ਦੁਨੀਆਂ ਚ ਆਪ ਹੀ ਘੈਂਟ ਬਣੀ ਜਾਂਦਾ, ਆਪਣੀ ਹਿੱਕ ਨੂੰ ਆਪ ਹੀ ਥਾਪੜ ਕੇ ਆਪ ਹੀ ਤਨੀ ਜਾਂਦਾ। ਕਹਿੰਦਾ ਤੂੰ ਹੀ ਆ ਸਾਰਾ ਕੁਛ, ਉਹ ਤੂੰ ਹੀ ਆ ਸਾਰਾ ਕੁਛ, ਗੁੰਡਾ ਵੀ, ਬਦਮਾਸ਼ ਵੀ, ਸਟਾਰ ਵੀ, ਕਲਾਕਾਰ ਵੀ, ਬਾਲਾ ਘੈਂਟ ਆ ਨਾ ਤੂੰ, ਬਾਲਾ ਘੈਂਟ ਕਹਾਉਣਾ ਤੂੰ। ਫਿਰ ਗੈਬ ਕਿਉਂ ਹੋ ਜਾਂਦਾ ਜਦੋਂ ਕੋਈ ਪਿੰਡ ਆਉਂਦਾ ਗਲਤੀਆਂ ਕੱਢਣ, ਗੀਤਾਂ 'ਚ ਤਾਂ ਦੂਰੇ ਕਰ ਦਿੰਦਾ। ਉਹ ਗੈਬ ਕਿਉਂ ਹੋ ਜਾਂਦਾ ਜਦੋਂ ਕੋਈ ਪਿੰਡ ਆਉਂਦਾ ਗਲਤੀਆਂ ਕੱਢਣ, ਗੀਤਾਂ 'ਚ ਤਾਂ ਦੂਰੇ ਕਰ ਦਿੰਦਾ। ਓਏ ਪਾਗਲਾ, ਆਪ ਪੰਗੇ ਪਾ ਕੇ ਆਪਣੀ ਵਿਚਾਰੀ ਭੋਲੀ ਮਾਂ ਨੂੰ ਮੀਡੀਆ ਦੇ ਕਿਉਂ ਮੂਹਰੇ ਕਰ ਦਿੰਦਾ। ਜਿਵੇਂ ਤੇਰਾ ਚੱਲਦਾ ਚਲਾਈ ਜਾ, ਐਵੇਂ ਹਰੇਕ ਨਾਲ ਨਾ ਸਿੰਘ ਫਸਾਈ ਜਾ। ਕਰਕੇ ਇੰਜੀਨੀਅਰਿੰਗ, ਇਹ ਨਾ ਸੋਚੀ ਬਦਮਾਸ਼ੀ ਦੀ ਡਿਗਰੀ ਆ ਗਈ, ਉਹ ਤਾਂ ਬਹੁਤ ਦੂਰ ਖੜੀ ਹੈ। ਤਾਂ ਹੀ ਹਰੇਕ ਜਗ੍ਹਾ ਜਾ ਕੇ ਮੈਨੂੰ ਨਿੰਦੀ ਜਾਣਾ, ਕਿਉਂਕਿ ਮਿਰਚ ਦਾ ਤੇਰੇ ਲੜੀ ਹੈ। ਕਹਿੰਦਾ ਮੈਂ ਇੱਥੇ ਮੈਂ ਬੋਲਣ ਅੱਜ ਕਿਸੇ ਕਾਰਨ ਕਰਕੇ ਆਇਆ, ਇਹ ਨਾ ਸੋਚੀ ਹਾਰਨ ਕਰਕੇ ਆਇਆ, ਇਹ ਵੀ ਨਾ ਸੋਚੀ ਤੈਨੂੰ ਮਾਰਨ ਕਰਕੇ ਆਇਆ, ਮੈਂ ਤਾਂ ਤੈਨੂੰ ਸੁਧਾਰਨ ਕਰਕੇ ਆਇਆ। ਕੋਈ ਨਾ ਕੋਈ ਸਿੱਧਾ ਕਰ ਜੂ, ਐਵੇਂ ਹਰੇਕ ਨਾਲ ਨਾ ਲੜਿਆ ਕਰ, ਆਪਦੇ ਆਪ ਨੂੰ ਹੀ ਬਾਹਲਾ ਸਿਆਣਾ ਲੱਗਦਾ ਨਾ ਤੂੰ। ਉਹ ਸਿਆਣਿਆ ਦਾਰੂ ਪੀ ਕੇ ਸਟੇਜਾਂ ਤੇ ਨਾ ਚੜਿਆ ਕਰ, ਹੰਕਾਰ 2 ਮਿੰਟ 'ਚ ਚੜ੍ਹਾਈ ਨੂੰ ਖਤਮ ਕਰ ਦਿੰਦਾ। ਆ ਕੱਦਾਂ ਕਾਠਾਂ ਤੇ ਬਹੁਤ ਮਾਣ ਨੇ ਨਾ ਲੋਕਾਂ ਨੂੰ। ਕਹਿੰਦਾ ਹੰਕਾਰ 2 ਮਿੰਟ 'ਚ ਚੜ੍ਹਾਈ ਨੂੰ ਖਤਮ ਕਰ ਦਿੰਦਾ, ਕਦੇ ਕੱਦ ਤੇ ਹੰਕਾਰ ਤੇ ਕਦੇ ਚੜ੍ਹਾਈ ਤੇ। ਕਹਿੰਦਾ ਪੁੱਤ 2.5 ਫੁੱਟ ਵਾਲੇ ਨਾ ਸਿਰ ਖੋਲ ਜਾਂਦੇ ਆ ਜਦੋਂ ਆ ਜਾਂਦੇ ਆਈ ਤੇ। ਤੈਨੂੰ ਯਾਦ ਹੀ ਹੋਣਾ ਜਦੋਂ ਤੈਨੂੰ ਲੋੜ ਸੀ ਉਦੋਂ ਬਾਹਰ ਲੈ ਕੇ ਯਾਰ ਖੜਾ ਸੀ। ਪੁੱਤ ਤੈਨੂੰ ਜਦੋਂ ਸਾਡੇ ਤੱਕ ਕੰਮ ਸੀ ਨਾ, ਕੈਨੇਡਾ ਸਟੂਡੀਓ ਦੇ ਬਾਹਰ ਖੜਾ ਸੀ, ਠੀਕ ਹੈ ਨਾ। ਜਿਹੜੇ ਲੱਛਣ ਤੂੰ ਕਰਦਾ ਉਹ ਆਹੀ ਕੂੰਡਾ ਕਰਾਉਂਦੇ ਆ, ਤੇਰੇ 'ਚ ਤਾਂ ਦਮ ਮੈਨੂੰ ਪਤਾ ਹੀ ਆ ਕਿੰਨਾ, ਤੇਰੇ ਨਾਲ ਦੇ ਉਂਗਲੀਆਂ ਲਾਉਂਦੇ ਆ। ਜਿਹੜੇ ਸਾਰੇ ਕਲਾਕਾਰ ਕਹਿੰਦੇ ਸੀ ਨਾ ਵੀ ਕਲਾਕਾਰ ਆਏ, ਉਹ ਯਾਰ ਵਿਹਲੇ ਥੋੜੀ ਆ। ਜਿਹੜੇ ਸਾਰੇ ਕਲਾਕਾਰ ਤੂੰ ਕਹਿੰਦਾ ਤੈਨੂੰ ਹੇਟ ਕਰਦੇ ਆ, ਉਹ ਪਤੰਦਰਾ, ਉਹ ਵਿਹਲੇ ਥੋੜੀ ਆ। ਜੇ ਤੂੰ ਆਪਣੇ ਆਪ 'ਚ ਉਸਤਾਦ ਆ ਤਾਂ ਉਹ ਤੇਰੇ ਚੇਲੇ ਥੋੜੀ ਆ। ਹੱਥ ਤੇ ਬੰਦੂਕ ਬਣਾ ਕੇ ਨੀ ਰੱਖੀ ਦੀ, ਹੱਥ ਤੇ ਬੰਦੂਕ ਬਣਾ ਕੇ ਨੀ ਰੱਖੀ ਦੀ, ਉਹ ਨੀ ਬੰਦੇ ਮਾਰਦੀ। ਤੂੰ ਪਿੱਛੇ ਜੇ ਕਹਿੰਦਾ ਸੀ ਨਾ ਮੈਨੂੰ ਮਾਰੇਗਾ, ਉਹ ਬਾਬਾ ਨਾਨਕ ਰਾਖੀ ਕਰੂ ਯਾਰ ਦੀ। ਚੱਲ ਤੂੰ ਜੋ ਵੀ ਮੇਰੇ ਯਾਰਾ ਬੋਲਿਆ, ਕੋਈ ਚੱਕਰ ਨੀ, ਤੂੰ ਜੋ ਵੀ ਮੇਰੇ ਯਾਰਾ ਬੋਲਿਆ, ਤੂੰ ਨੀ ਤੇਰਾ ਸਾੜਾ ਬੋਲਿਆ। ਬੰਦਾ ਮੈਂ ਚਾਹੇ ਜਿੱਦਾਂ ਦਾ ਵੀ ਅਗਰ ਕਦੇ ਚਾਚੇ ਮਾਮਿਆਂ ਨੂੰ ਨੀ ਮਾੜਾ ਬੋਲਿਆ। ਕਹਿੰਦਾ ਆਖਰੀ ਗੱਲ ਆ, ਕਹਿੰਦਾ ਅੱਖਾਂ ਤੇ ਕੰਨ ਖੋਲ ਕੇ ਆਪਦੀ ਦੁਨੀਆਂ 'ਚੋਂ ਬਾਹਰ ਨਿਕਲ ਕੇ ਦੇਖ, ਬਗਾਨੇ ਵੱਜਣ ਦਿੰਦੇ ਚੀਕ ਨੀ। ਉਹ ਪੁੱਤ ਘਰੋਂ ਬਾਹਰ ਨਿਕਲ ਕੇ ਦੇਖ, ਮਾਹੌਲ ਠੀਕ ਨੀ, ਮਾਹੌਲ ਠੀਕ ਨੀ, ਮਾਹੌਲ ਠੀਕ ਨੀ ਵੀਰਿਆ।